ہاں جی السلام علیکم جی. ہاں جی مینا بھائی, سانو ہوں تو دس نا مکمل اس دی ڈیٹیل, ان دی ڈیٹیل جڑی ہے نا. اچھا مینا, ان دا طریقہ دس تو لاون دا جڑا ہے نا ٹوٹل, بھی کیویں تساں لائی پنیری تے دانا کیویں لایا سی تے اینو پودا ایک ایک وکھا وچوں. پودا اساں جی پہلے جڑا نا بال چان لیاں دی نہر تو. اچھا جی, موڑ انو ہے کٹیا جی, کٹ کے بری کر کے آ بیڈ بھرن بھر کے تے موڑ اساں ورمے نال او سوراخ دتے ن فرمے نال سوراخ پائن پا کے موڑ ایک ایک دانا وچ لایا ہے. اچھا, لا کے تو تو مونجے دے نال جڑا ہے نا ایکو جہا کر کے تے پھر اسا سر پائی اتے. اچھا اچھا, سر پا کے تے اتو موڑ اسا فوارے نال اینو پانی لایا. اچھا, پودے پودا وچ وکھا کتنا فاصلہ ہے؟ فاصلہ مطلب ان دا فاصلہ ہے ڈیڑھ ایک انگل دا فاصلہ ہے. سائیڈ تے کر تھوڑا وکھا فاصلہ, اے آ فاصلہ. اچھا, ہر پودے نو اتنا اتنا فاصلہ؟ اتنا فاصلہ ہے ہر پودے نو, اتنا اتنا فاصلہ ہے. اچھا اچھا, ٹھیک ہے. سی دیکھو ان دی جرمینیشن. اچھا, یہ جڑی تسی لائی ہے ہن کتنے ایکڑ دی لائی بیٹھے نے؟ یہ اسی دو آدھے سمجھے تے اسی لائی ہے 2 ایکڑ دی. اچھا, پر ساڈی سمجھے چے آندی ہے کہ بھائیاں دے نال 3 ایکڑ وی لگ جاون تے لگ جاون. 3 ایکڑ تک؟ ہاں جی, 3 ایکڑ تک وی لگ سکدی ہے, کیونکہ اسی آدھی بھائی پودا کوئی ساڑ بھی سکتا پیچھے. اچھا, سفیر پنیری کھڑی ہو گئی. اے اج ہو گئی, اج 19 تاریخ ہے. ہاں جی, اے 24 25 ستمبر نو لگی ہے. 25 تاریخ نو لگی نا, اج 25 دن دی تقریباً 25 دن دی ہو گئی سی. ہاں جی, 25 دن دی. اچھا, اے 25 دن دی ہو گئی جڑی تھوڑی اودلے پاسے لگی ہوئی ہے سی پنیری. یاد کو او پیچھے لائیے نا. اچھا اچھا جی, تھوڑے دیر چلو او چلو کھائیں اگے. پنیری فرق ویخ لو خود تے نزدیک تو تہن وکھا دیے. پودے تو پودے کا فاصلہ, ہر پودے کا اس قسم کا پودے کا فاصلہ ہے تے ماشاء اللہ بہت زبردست. ویکو آ فاصلہ ہے جی ہر پودے تو پودے دا. یہ اتو محسوس ایویں ہو رہی ہے کہ بڑی گھاٹی ہے, نزدیک نزدیک لگی ہوئی ہے, لیکن پودے تو پودے دا فاصلہ جڑا نا جی, آ ویکھو جی تھلوں اتنا اتنا اینو ایریا ہے, کم از کم ڈیڑھ ڈیڑھ انچ دا, ڈیڑھ ڈیڑھ انچ دا ہو گیا. کنے پتے بنا گئی اسی ہن جی؟ دو پتے, دو چار ہاتھ پر رکھو, پانچ چھ سات اٹھ نو, نو پتیاں تے پہنچ چکی ہے جی. آ گن لو, نو پتیاں تے. ٹھیک ہے جی, یہ 10 تاریخ دی پہلے ویڈیو بنا کے سینڈ کیتی ہے, اس بعد اج 19 ہو گئی, 9 دنوں تو بعد دی یہ ریکوری ویکھو سی پنیری دی جی. ماشاء اللہ, یہ ہائیبرڈ مرچ, ان دے اوپر گرین چادر اس قسم دی کیتی ہے, سائڈاں تے اندے بالکل کوئی چیز نہیں لائی. ہاں جی, اس بعد لیٹ لگی ہے تھوڑی جی پنیری, یہ تقریباً 10 دن کا, 10 دن کا وقفہ ہے. اندے دونوں مزید محسوس ہو جا سی اتنے اتنا فاصلہ نے ورلی, یعنی کہ فاصلہ ہے سی لینا چلا تے ہر لین دا. آ ویکھو جی, اس وجہ نے اتو محسوس ہوں دی ہے کہ بڑی گھاٹی ہے, لیکن پودے تو پودے دا فاصلہ دیتا گیا تاکہ ان دی نشو نما ٹھیک ہو جاوے, جڑ زیادہ پھیلے سی تے اگے. ہاں جی, یہ ایریا جی آ پہلے لگا سی, دکھا رہے ہیں تمہیں, آ ویکھو جی. انشاءاللہ ہن اندا یہی کرنا ہے کہ ان دن دے ٹائم دے اتوں ہن اتار دیتا کر سیں اسی چادر, شام دے ٹائم دے اتے پھر دے دیتی تاکہ رات دی جڑی ہے نمی وہ اینو ڈسٹرب نہ کرے تے دن نوں اندی روشنی پوے سی. اور اس علاوہ جی یہ ٹریاں چ لگا پیا, 50 ٹرے لگا پیا ہے, یہ سامنے ویکھو سی چوکے کھا بھائی ایک ٹرے نوں. ہاں جی ہاں جی, آ ویکھو ٹرےاں دے وچ یہ 200 ایتھے, ہاں ایتھے ایتھے رکھیا. اچھا ٹھیک ٹھیک, ایویں سیدھے کواسا رکھ ایتھے, ہاں جی ایسا ایتھے. ہاں جی, یہ 200 ہول دا ہے جی, آ ٹرے ویکھو نا جی, وچوں اتنا وقفہ ہے سی ہر ٹرے دے. یہ شوکت میاں چکی ٹرے نوں. ہاں جی, آ ویکھو جی, ماشاء اللہ ٹرےاں جڑی ہے سی اندر جرمینیشن بہت زیادہ ہو جاندی ہے سی ٹرے والی جی, تے اس لیے 50 ہے لگی ہوئی سی, اپنا 50 ٹرے لگایا سی. یہ بھی 10 دن لیٹ لگا ہے, ٹرے بھی 10 دن اس پنیر جی پہلی پنیری اس لیٹ لگا ہے سی.
ਇਹਨੂੰ ਹੁਣ ਆਸਾਨੀ ਬੜੀ ਹੁੰਦੀ, ਇਹਨੂੰ ਇਵੇਂ ਚੁੱਕਾ ਚੁੱਕ ਤੇ ਇਵੇਂ ਖੇਤ 'ਚ ਲਈ ਗਏ, ਖੇਤ ਲਿਜਾ ਤੇ ਹੁਣ ਤੁਹਾਨੂੰ ਕੱਢ ਤੇ ਵੀ ਖਾਂਦੇ ਪਏ, ਇਹਦੇ ਵਿੱਚੋਂ ਕਿਵੇਂ ਕਰਦੇ ਕੱਢਣਾ ਸੀ। ਹੁਣ ਅਜੇ ਤੱਕ ਥੋੜ੍ਹੀ ਜਿਹੀ 10 ਦਿਨ ਹੋਰ, 10 ਦਿਨ ਬਾਅਦ ਇਹਨੂੰ ਅੱਗੇ ਸ਼ਿਫਟ ਕਰਨਾ ਜੀ ਪਨੀਰ ਨੂੰ। ਸਿਰਫ ਅੱਜ ਤਰੀਕ ਹੋ ਗਈ 19, ਇਨਸ਼ਾਲਾ 28-29 ਨੂੰ ਇਹ ਸ਼ਿਫਟ ਹੋਵੇਗੀ। ਆ ਵੇਖ ਹੁਣ ਕੱਢ ਰਹੇ ਸੀ, ਅੱਜ ਤੱਕ ਜੜ ਥੋੜ੍ਹੀ ਜਿਹੀ ਕੰਮ, ਜੜ ਜ਼ਿਆਦਾ ਹੋ ਗਈ ਤੇ ਫਿਰ ਬਿਲਕੁਲ ਉੱਤੋਂ ਪਕੜਿਆ ਛਿੱਕੀ, ਇਹ ਵਿੱਚੋਂ ਇਵੇਂ ਨਿਕਲ ਆਉਂਦੀ ਇਹਦੀ ਜਿਹੜੀ ਗਾਚੀ ਹੈ ਸੀ। ਆ ਵੇਖ ਹੁਣ ਤੁਹਾਨੂੰ ਕੱਢ ਤੇ ਵਿੱਚੋਂ ਵਿਖਾਈਏ। ਆ ਇਸ ਤਰੀਕੇ ਜੀ ਇਹ ਗਾਚੀ ਇਵੇਂ ਦੀ ਇਵੇਂ, ਇਹਦੇ ਨਾਲ ਜਿਹੜੀ ਕੰਪੋਸਟ ਖੜੀ ਹੈ ਸੀ, ਇਸੇ ਤਰੀਕੇ ਹੀ ਇਹ ਅੱਗੇ ਲੱਗ ਜਾ ਸੀ। ਅਗਲੇ ਪਾਸੋਂ ਪਹਿਲੇ ਪਾਸੋਂ ਹੱਥ ਦੇ, ਥੋੜ੍ਹੀ ਤਸਵੀਰ ਵਿੱਚ ਆ ਰਹੀ, ਪਹਿਲੇ ਪਾਸੋਂ ਹੱਥ ਲਾ ਦਿੰਦੇ ਪਰਲੀ ਸਾਈਡ ਤੋਂ, ਅਸੀਂ ਉਹ ਐਂ ਕਰ, ਅਸੀਂ ਓਲਾ ਕਰ ਉੱਤੇ ਓਲਾ ਕਰਨਾ ਗੂ ਇਸ ਹਿਸਾਬ ਨਾਲ। ਆਹ ਵੇਖੋ ਜੀ ਮਾਸ਼ਾਲਾ, ਇਹ ਆਹ ਇਹ ਕੰਪੋਸਟ ਲੱਗੀ ਹੋਈ ਸੀ। ਮੈਂ ਤੁਹਾਨੂੰ ਨਜ਼ਦੀਕ ਤੋਂ ਚੱਲ ਤੇ ਵਿਖਾ ਦੇਵਾਂ ਥੋੜ੍ਹਾ ਜਿਹਾ ਹੋਰ। ਹਾਂਜੀ ਇਹ ਵੇਖੋ ਜੀ ਮਾਸ਼ਾਲਾ, ਇਹ ਹੈ ਜੀ ਇਹ ਕੰਪੋਸਟ ਇਵੇਂ ਚੁੱਕਣੀ ਹੈ, ਇਵੇਂ ਹੀ ਲਾ ਦੇਣੀ ਇਸੇ ਤਰੀਕੇ ਨਾਲ ਹੀ। ਆਹ ਦੇਖੋ ਜੀ, ਆਹ ਵੇਖੋ ਜੀ ਮਾਸ਼ਾਲਾ ਜੀ, ਤਲੀ 'ਤੇ ਰੱਖ ਦੇ, ਤਲੀ 'ਤੇ ਰੱਖ ਲਓ ਜੀ। ਇਹ ਵੇਖੋ ਆਹ ਇਹ ਕੰਪੋਸਟ ਹੈ ਜੀ, ਆਹ ਜੜ ਵੇਖੋ ਮਾਸ਼ਾਲਾ ਦੀ, ਜੜ੍ਹਾਂ ਆਈਆਂ ਖੜੀਆਂ ਸੀ ਸਾਰੀਆਂ, ਇਵੇਂ ਚੁੱਕ ਕੇ ਨਾ ਇਹ ਜ਼ਮੀਨ ਦੇ ਵਿੱਚ ਲਾਉਣੀ। ਅੱਛਾ ਟਰੇ ਕਿਵੇਂ ਮੁਕੰਮਲ ਇਵੇਂ ਚੁੱਕ ਲਿਆ ਜਸੂ? ਹਾਂਜੀ ਹਾਂਜੀ ਚੁੱਕੋ ਖਟਰੇ, ਕਿਵੇਂ ਕਰਦੇ ਚੁੱਕ ਤੇ ਟਰੇ ਚੁੱਕਣੀ ਹੈ? ਅੱਛਾ ਦੋਵਾਂ ਹੱਥਾਂ ਨਾਲ ਇਹ ਟਰੇ ਨੂੰ ਇਹਦੇ ਵਿੱਚ ਛਿੱਕ ਤੇ ਚੁੱਕਣਾ ਇਹ ਇੱਥੇ? ਅੱਛਾ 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 ਠੀਕ ਹੈ ਜੀ। ਹਾਂਜੀ ਹਾਂਜੀ ਲਓ ਜੀ, ਆਹ ਟਰੇ ਹੈ ਜੀ, ਆਹ ਪਨੀਰੀ ਹੈ, ਅਤੇ ਇਹਨੂੰ ਇਵੇਂ ਹੀ ਚੁੱਕ ਤੇ ਖੇਤ 'ਤੇ ਚੁੱਕ ਲੈ ਜਾਣਾ, ਔਰ ਇੱਥੋਂ ਇਹਨੂੰ ਪਕੜਨਾ ਹੈ ਇਸ ਤਰੀਕੇ। ਆਹ ਵੇਖੋ ਜੀ ਇਹ ਇੱਥੋਂ ਪਕੜਿਆ ਐਵੇਂ, ਆਹ ਇਸ ਤਰੀਕੇ ਵਿੱਚੋਂ ਗਾਚੀ ਇਹਦੀ ਜਿਹੜੀ ਨਾ ਇਹ ਨਿਕਲਦੀ ਆਈ ਸੀ। ਆਹ ਵੇਖੋ ਜੀ ਮਾਸ਼ਾਲਾ ਜੀ, ਇਸ ਹਿਸਾਬ ਨਾਲ ਇਹਨੂੰ ਹਟਾ ਤੇ ਇੱਥੇ ਰੱਖ ਦਿੱਤਾ, ਕੋਈ ਮਸਲਾ ਹੀ ਨਹੀਂ, ਇਵੇਂ ਚੁੱਕ ਕੇ ਜ਼ਮੀਨ ਦੇ ਵਿੱਚ। ਅਗਲਾ ਤੁਹਾਨੂੰ ਫਿਰ ਅਗਲੀ ਵੀਡੀਓ ਵਿਖਾਵਾਂਗੇ ਜਿਸ ਦਿਨ ਹੁਣ ਇਹਨੂੰ ਅੱਗੇ ਸ਼ਿਫਟ ਕਰਨਾ, ਇਹਦਾ ਕੋਈ ਮਸਲਾ ਨਹੀਂ। ਇੱਥੋਂ ਪਕੜਾ, ਆਹ ਵੇਖੋ ਸਾਨੂੰ ਪਕੜ ਲਿਆ ਇਹਨੂੰ, ਇਹਨੂੰ ਉੱਤੇ ਥੋੜ੍ਹਾ ਥੋੜ੍ਹਾ ਐਸਾ ਐਸਾ ਖਿੱਚਿਆ ਇਸ ਨੂੰ, ਇਹ ਨਿਕਲਿਆ ਸੀ। ਹਾਂਜੀ ਆਹ ਵੇਖੋ ਇਹ ਆ ਨਿਕਲਿਆ ਜੀ, ਠੀਕ ਹੈ ਜੀ। ਆਹ ਵੇਖੋ ਪੌਦਾ, ਆਹ ਗਾਚੀ ਕੱਢੀ ਪਈ ਹੈ ਜੀ, ਆ ਉਸ ਦੇ ਨਾਲ ਦੀ ਇਹ ਹੈ ਸੀ ਜੀ, ਇਹਨੂੰ ਵੇਖ ਲਓ ਇਹ ਮਾਸ਼ਾਲਾ ਜੀ ਆਹ ਗਾਚੀ, ਇਹਨੂੰ ਇਸੇ ਤਰੀਕੇ ਨਾਲ ਲਾ ਦੇਣਾ ਸੀ। ਇਹ ਹੈ ਜੀ ਸਾਡੀ ਅੱਜ ਦੀ ਅਪਡੇਟ, 10 ਤਰੀਕ ਦੀ ਪਹਿਲੀ ਵੀਡੀਓ, 10 ਤੋਂ ਬਾਅਦ ਵਿੱਚ ਮਾਸ਼ਾਲਾ ਵੇਖੋ ਤੁਸੀਂ, ਅੱਜ 19 ਤਰੀਕ ਹੋ ਗਈ ਅਤੇ 19 ਤਰੀਕ ਦੀ ਇਹ ਵੀਡੀਓ ਹੈ ਜੀ ਸਾਡੀ, ਸਿਰਫ ਤੁਹਾਨੂੰ ਵਿਖਾ ਰਹੇ ਹਾਂ। ਇਨਸ਼ਾਲਾ ਹੁਣ 28-29 ਨੂੰ ਅੱਗੇ ਸ਼ਿਫਟ ਕਰਾਂਗੇ ਅਤੇ ਫਿਰ ਤੁਹਾਨੂੰ ਇਹਦੀ ਸਾਰਾ ਫਿਰ ਡਿਟੇਲ ਵਿਖਾਵਾਂਗੇ। ਹਾਂਜੀ ਇਹ ਹੈ ਜੀ ਮੁਹੰਮਦ ਅਮੀਨ ਸਾਹਿਬ, ਜਿਹੜਾ ਹੱਥ 'ਚ ਪੌਦਾ ਪਕੜਦੇ ਬੈਠੇ ਸੀ, ਇਹ ਸਾਰੀ ਦੀ ਸਾਰੀ ਮਿਹਨਤ ਇਹਨਾਂ ਦੀ ਸੀ, ਸਾਰੀ ਕੇਅਰ ਇਹ ਕਰਦੇ ਸੀ, ਟੋਟਲ ਸਪਰੇ ਕਰਨਾ, ਪਾਣੀ ਲਾਉਣਾ, ਇਹਨੂੰ ਸੰਭਾਲਣਾ। ਕੱਲ੍ਹ ਬੜੀ ਆਂਧੀ ਆਈ ਹੈ, ਬਹੁਤ ਜ਼ਿਆਦਾ ਆਈ ਸੀ, ਅਤੇ ਇਹ ਇਹਨਾਂ ਨੂੰ ਨਾ ਆ ਜਿਹੜੇ ਹਨ ਬਾਂਸ ਅਤੇ ਇਹਨਾਂ ਨੂੰ ਪੱਲਿਆਂ ਨੂੰ ਸਾਰਾ ਦਿਨ ਪਕੜਦੇ, ਸ਼ਾਮ ਤੱਕ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਬਚਾਉਣ ਵਾਲਾ, ਅੱਲਾ ਦੀ ਜ਼ਾਤ ਆਈ, ਲੇਕਿਨ ਮਿਹਨਤ ਇਹਨਾਂ ਦੀ ਬਹੁਤ ਜ਼ਿਆਦਾ ਹੈ। ਇਹ ਨੀਲੇ ਕੱਪੜੇ ਵਾਲੇ, ਇਹ ਮੁਹੰਮਦ ਅਮੀਨ ਹਨ, ਦੂਏ ਸ਼ੌਕਤ ਸਾਹਿਬ, ਦੋਨੋਂ ਹੀ ਅੱਜ ਬੜੀ ਮਿਹਨਤ ਕਰਦੇ ਸੀ, ਆਦੀ ਸਮਝ 'ਤੇ ਜ਼ਾਤੀ ਸਮਝ 'ਤੇ ਇਹਦੇ 'ਤੇ ਮਿਹਨਤ ਕਰਦੇ ਸੀ, ਇਹ ਨਹੀਂ ਹੈ ਕਿ ਕਿਸੇ ਦੀ ਹੈ ਅਤੇ ਅਸੀਂ ਇਹਦੇ ਮਿਹਨਤ ਜ਼ਾਤੀ ਸਮਝ 'ਤੇ ਮਿਹਨਤ ਕਰ ਰਹੇ ਹਾਂ ਮਾਸ਼ਾਲਾ ਜੀ। ਐਂ ਵੇਖੋ ਸੀ ਇਨਸ਼ਾਲਾ ਤੁਹਾਨੂੰ ਅਗਲੀ ਵੀਡੀਓ ਅਸੀਂ ਨਾ ਹੁਣ 28-29 ਨੂੰ ਹੁਣ ਵਿਖਾਵਾਂਗੇ, ਮਜ਼ੀਦ ਤੁਹਾਨੂੰ ਦਿਖਾ ਦਈਏ ਇਹਨੂੰ ਕਲੋਜ਼ ਤੋਂ। ਇਹ ਵੇਖੋ ਜੀ ਇਹਨੂੰ ਪੱਟਣ ਦਾ ਬੜਾ ਆਸਾਨ ਤਰੀਕਾ ਹੈ ਸੀ, ਇੱਕ ਤਾਂ ਖੇਤ 'ਚ ਲਿਜਾਵਣ ਦਾ, ਔਰ ਇਹਨੂੰ ਪੱਟਣ ਦਾ ਬਹੁਤ ਬੜਾ ਆਸਾਨ ਤਰੀਕਾ ਹੈ ਜੀ। ਇੱਥੋਂ ਪਕੜੋ ਇਹਨੂੰ ਇੱਥੋਂ ਹੀ, ਅਤੇ ਚਲੋ ਜੀ ਬਸ ਇਹ ਜਿਹੜੀ ਹੈ ਨਾ ਇਹ ਪਕਟੀ ਜਾਂਦੀ ਹੈ ਸੀ। ਇਹ ਆਹ ਵੇਖੋ ਜੀ ਆਹ ਪੱਟੀ ਗਈ ਜੀ, ਆਹ ਵੇਖੋ ਇੱਥੋਂ ਤਨੇ ਤੋਂ ਪਕੜਨਾ, ਇਹ ਗੱਚੀ ਜੀ ਇਹਦੀ ਪਕੜ ਗਈ, ਇਵੇਂ ਹੀ ਅੱਗੇ ਜ਼ਮੀਨ ਦੇ ਸ਼ਿਫਟ ਹੋ ਜਾਸੀ ਸੀ ਜੀ ਇਨਸ਼ਾਅੱਲਾ। ਮਜ਼ੀਦ ਪੌਦਾ ਹੋਇਆ ਨਾ ਤਕੜਾ, ਹਾਂਜੀ ਉਸਲ ਟੈਨਸ਼ਨ ਕਈ ਕਿਸਮ ਦੀ ਨਹੀਂ ਆਉਣੀ, ਬਸ ਅਸੀਂ ਪਕੜੀ ਜਾਓ ਤੇ ਖਿੱਚੀ ਜਾਓ। ਅੱਛਾ ਖਿੱਚੀ ਜਾਓ ਸੀ ਇਹਨੂੰ, ਬਸ ਉਵੇਂ ਲਾਈ ਜਾਓ ਸੀ, ਕੀਤੀ ਜਾਓ ਤੇ ਆਹ ਤਾਂ ਫਿਰ ਐਵੇਂ ਵੈਸੇ ਜੜਾਂ ਪੜਨੀ ਪੁੱਛਣਾ ਇਹਦੀ ਤਾਂ, ਹਾਂਜੀ ਹਾਂਜੀ ਇਹ ਜੜ ਕਰਨੀ ਪੁੱਛੀ ਐਸ ਪੁੱਛ, ਇਹਦੀ ਜੜ ਕਰਨੀ ਜੀ, ਇਹਦੇ ਨਾਲ ਮਿੱਟੀ ਨਹੀਂ ਆਉਣੀ, ਨਹੀਂ ਜੀ ਜੜ ਜੜ ਆਉਣੀ ਐ ਸੀ, ਇਹ ਸ਼ਿਫਟ ਆਉਣੀ ਐ ਸੀ ਜੀ, ਸੁਰਾਖ ਵੱਜਾ ਖਲੋ ਸੀ ਵਿੱਚ ਲਾਈ ਜਾਵਾਂਗੇ, ਵਿੱਚ ਮਿੱਟੀ ਪਾਈ ਜਾਵਾਂਗੇ। ਹਾਂਜੀ ਚਲੋ ਠੀਕ ਹੈ ਜੀ, ਇਨਸ਼ਾਅੱਲਾ ਜੀ ਅਗਲੀ ਮੁਲਾਕਾਤ ਆਪਣੀ ਨਾ 28-29 ਤਰੀਕ ਨੂੰ ਅਸੀਂ, ਜਿਸ ਦਿਨ ਇਹਨੂੰ ਸ਼ਿਫਟ ਕਰਨੀ ਅਸੀਂ। ਵਸਲਾਮ ਜੀ।